नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। अमृतसर के रामतीर्थ रोड पर एक नौजवान की 11,000 हाई वोल्टेज की तार से करंट लगने से हुई मौत, पीड़ित परिवार ने इंसाफ की लगाई गुहार। थाना जंडियाला गुरु की पुलिस ने गश्त के दौरान दो आरोपियों को किया काबू, 100 ग्राम हेरोइन, एक मोटरसाइकिल किया बरामद। फिरोजपुर पुलिस ने नाकाबंदी के दौरान एक आरोपी को किया काबू, दो आरोपी हुए फरार। और अब हलचल विस्तार से। अमृतसर के रामतीर्थ रोड पर एक दुकान पर काम करने वाले नौजवान की 11,000 हाई वोल्टेज तारों की चपेट में आ जाने के कारण मौत हो जाने का मामला सामने आया है। तो वहीं इस मौके पर मृतक के पीड़ित परिवार ने पत्रकारों से बातचीत के दौरान बताया कि उनका बेटा बिरजू गिल ग्वाल मंडी रामतीर्थ रोड पर एक पेटी वाली दुकान पर काम करता था। उन्होंने बताया कि दुकान मालिक ने उनके बेटे को दुकान की छत पर एक बोर्ड लगाने को कहा। जब वह बोर्ड छत पर लगाने जा रहा था तो छत के ऊपर से गुजर रही हाई वोल्टेज की तारों के साथ वह बोर्ड छू गया, जिस कारण करंट बोर्ड में आ गया और नौजवान उसकी चपेट में आ गया, जिसके बाद दुकान मालिक द्वारा उसे अस्पताल ले जाया गया, जहां डॉक्टरों ने उसे मृत घोषित कर दिया। तो वहीं मृतक के परिवार वालों ने बताया कि दुकान मालिक उनके बेटे को वहीं छोड़कर मौके से फरार हो गया। उन्होंने कहा कि उनके बेटे की उम्र 22 वर्ष थी और उसकी शादी को अभी 1.5 वर्ष ही हुआ था व उसका एक 6 महीने का बच्चा भी है, इसलिए पीड़ित परिवार ने पुलिस प्रशासन से इंसाफ की गुहार लगाई है। तो वहीं मौके पर पहुंचे पुलिस अधिकारी ने मीडिया को जानकारी देते हुए बताया कि उन्हें सूचना मिली थी कि एक लड़की को करंट लग गया है, जिस कारण उसकी मौत हो गई। उन्होंने कहा कि वे मौके पर पहुंचे और जांच शुरू कर दी। वहीं उन्होंने कहा कि जांच के बाद जो भी दोषी पाया गया उसके खिलाफ बनती कानूनी कार्रवाई की जाएगी। अमृतसर से हलचल के लिए सुनील खोसला की रिपोर्ट। हाँ जी, अपने निम्मा पेटी रामतीर्थ रोड से, निम्मा पेटियां वाला, ओदी दुकान से दिहाड़ी लाउंदे ते ओह बोर्ड लाउंदे आ ही ते मालक नूं पता भी हैगा 11,000 करंट है घर च, ते 11,000 वोल्टेज च मालक नूं खुद चाहीदा भी पुत कम ध्यान ना करी, करंट बहुत तेज हैगा जी, है उन्हें कुछ नहीं किया, दिहाड़ियां लाउंदा रहा है। ओनू पता, मैं ओनू कल भी समझाया, मैं पुत इत्थे दिहाड़ियां ना लाया कर, अगे इत्थे करंट 2-3 वारी पिया, हटदे नहीं ही ओह, ਹੈ ਆਹ ਉਹਦੀ ਘਰ ਦੀ ਦਾ ਬੱਚਾ ਜੋਦਾ ਹੈ, ਤੇ ਪ੍ਰਧਾਨ ਕਹਿੰਦਾ ਵੀ ਸਵੇਰੇ ਨਿਬੇੜਾਂਗੇ ਤੇ ਲਾਸ਼ ਉਹ ਪਈ ਜੋ ਹਸਪਤਾਲ ਲਾਗੇ, ਤੇ ਰਾਤ ਮੀਂਹ ਅੱਜ ਤਾਂ ਹਾਂ ਕਿੱਥੇ ਗਰੀਬਾਂ ਨੇ ਜਾਣਾ, ਚੌਧਰੀ ਸਾਹਿਬ ਮੁੰਡਾ ਹੈਗਾ 22-23 ਸਾਲਾਂ ਦਾ, ਮਜ਼ਦੂਰੀ ਦਾ। ਆਪਣਾ ਕਦੋਂ ਵਾਕਿਆ, ਕਦੋਂ ਹੋਇਆ ਇਹ? ਹੋਇਆ 5 ਵਜੇ ਹੋਇਆ। ਤੇ ਜਿਹੜੀ ਉਹ ਦੁਕਾਨ ਦਾ ਮਾਲਕ ਹੈਗਾ ਕਿੱਥੇ ਹੁਣ? ਆਉਣ ਨਹੀਂ ਡਿਆ ਜੋ, ਫੋਨ ਵੀ ਕਰਨ ਦੇ ਚੁੱਕਣ ਨਹੀਂ ਡਿਆ ਜੋ। ਪੁਲਿਸ ਨੂੰ ਕੰਪਲੇਂਟ ਕੀਤੀ? ਹਾਂਜੀ ਕੀਤੀ। ਪੁਲਿਸ ਨੇ ਕੀ ਕਿਹਾ? ਉਹ ਇਹ ਜਵਾਬ ਨਹੀਂ ਕੁਝ ਦੇਣ ਦੀ ਜੋ ਪੁਲਿਸ ਨੇ, ਉਹ ਵੇਖ ਕੇ ਲਿਖ ਲੁਕ ਕੇ ਲੈ ਗਈ। ਮੌਕੇ ਤੇ ਮੌਤ ਹੋ ਗਈ? ਹਾਂਜੀ ਹਾਂਜੀ, ਮੌਕੇ ਦੀ। ਉਹ ਜਿਹੜਾ ਮਾਲਕ ਸੀ ਉਸੇ ਨਾਲ ਭੱਜ ਗਿਆ ਕਿ ਕਿੱਥੇ ਸੀ ਉਹ? ਨਹੀਂ, ਨਾਲ ਲੈ ਕੇ ਆਇਆ ਹਸਪਤਾਲ, ਮੁੜ ਕੇ ਬਾਅਦ 'ਚ ਆਇਆ ਨਹੀਂ ਜੋ, ਤੇ ਉੱਤੋਂ ਉਹਨੂੰ ਪਾਣੀ ਪਾ ਦਿੱਤਾ, ਕਰੰਟ ਪਿਆ ਉੱਤੋਂ ਪਾਣੀ ਪਾ ਦਿੱਤਾ ਤੇ ਮਰਨਾ ਹੀ ਆ ਅਗਲੇ ਨੇ। ਕਿੰਨੇ ਚਿਰ ਤੋਂ ਕੰਮ ਕਰ ਰਹੇ ਇਸ ਦੁਕਾਨ ਤੇ? ਹੋ ਗਏ 4-5 ਦਿਨ ਹੋ ਗਏ ਕੰਮ ਕਰਦੇ। ਹਾਂਜੀ, ਹੁਣ ਮੰਗ ਕੀ ਕਰਦੇ ਤੁਸੀਂ ਭਾਜੀ? ਮੰਗ ਇਹ ਵੀ ਉਹ ਕੁਛ ਕਰੇ, ਗਰੀਬਾਂ ਦਾ ਬੱਚਾ ਛੋਟਾ ਛੋਟਾ ਤੇ ਉਹਦੀ ਘਰ ਦੀ ਆ, ਕੁਛ ਸੋਚੇ।
ਮੇਰੇ ਘਰ ਵਾਲੇ ਨੂੰ ਕੱਲ ਫੋਨ ਆਇਆ ਸੀ ਕਿ ਕਹਿੰਦੇ ਕਿ ਇਹਨਾਂ ਨੂੰ ਭੇਜ ਦਿਓ ਕੰਮ ਤੇ ਮੈਂ ਭੇਜ ਦਿੱਤਾ ਸੀ ਤੇ ਉਹ ਫਿਰ ਮੈਨੂੰ ਪਤਾ ਨਹੀਂ ਲੱਗਾ, ਸਾਰਾ ਦਿਨ ਫੋਨ ਵੀ ਨਹੀਂ ਆਇਆ, ਕੁਛ ਨਹੀਂ ਕੀਤਾ ਤੇ ਮੈਂ ਬਾਅਦ ਵਿੱਚ ਉਹਨਾਂ ਨੇ ਕਿਹਾ ਤਾ ਕਿ ਇਸ ਤਰ੍ਹਾਂ ਬੱਤੀ ਲੱਗ ਗਈ ਤੇ ਇਦਾਂ ਹੋਇਆ। ਕਿੰਨਾ ਟਾਈਮ ਹੋ ਗਿਆ ਵਿਆਹ ਨੂੰ? ਵਿਆਹ ਨੂੰ ਸਾਡੇ 1.5 ਸਾਲ ਹੋ ਗਿਆ। 1.5 ਸਾਲ ਹੀ ਆਇਆ ਜੀ। ਕਿੰਨੀ ਕੁ ਉਮਰ ਹੈਗੀ ਜੀ ਉਹਨਾਂ ਦੀ? ਹੈਗੀ 32 ਸਾਲ। ਬੱਚਾ ਇੱਕ ਹੈ ਜੀ? ਹਾਂਜੀ ਬੇਟਾ ਇੱਕ ਹੀ ਜੀ, 6 ਮਹੀਨਿਆਂ ਦਾ। ਸਾਰਾ ਹੁਣ ਮੰਗ ਕੀ ਕਰਦੇ? ਹੁਣ ਮੈਂ ਮੰਗ ਚਾਹੁੰਦੀ ਮੈਨੂੰ ਇਨਸਾਫ ਮਿਲੇ। ਮੇਰਾ ਕੋਈ ਛੱਤ ਨਹੀਂ ਹੈਗਾ, ਕੋਈ ਘਰ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਮੇਰਾ। ਕਿੱਥੋਂ ਦੇ ਰਹਿਣ ਵਾਲੇ ਤੁਸੀਂ? ਕਿੱਥੋਂ ਦੇ ਰਹਿਣ ਵਾਲੇ ਜੀ? ਹਾਂਜੀ ਅਸੀਂ ਕੋਟ ਖਾਲਸਾ ਤੇ ਜੀ। ਹੁਣ ਮੰਗ ਕੀ ਕਰਦੇ? ਦਰਸ਼ਨਗਰ ਕੋਟ ਖਾਲਸਾ ਹਾਂਜੀ ਉਹ ਚਲੇ ਗਿਆ ਹੁਣ, ਉਹਨੇ ਕੁਛ ਗੱਲ ਨਹੀਂ ਕੀਤੀ। ਉਹ ਕਹਿੰਦੇ ਸਵੇਰੇ ਕੰਮ ਕਰਦੇ ਆ ਰਹੇ ਹੈ। ਉਹ ਭਾਜੀ ਉਹ ਜਦੋਂ ਉਹਨਾਂ ਦਾ ਕੰਮ ਹੁੰਦਾ ਜੀ ਉਦੋਂ ਬੁਲਾ ਲੈਂਦੇ 4-5 ਦਿਨਾਂ ਵਾਸਤੇ, ਦਿਹਾੜੀਆਂ ਦਾ ਜਿਸ ਤਰ੍ਹਾਂ ਵੀ ਆ ਜਿੱਦਾਂ ਵੀ। ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ ਇਸ ਬਾਰੇ? ਨਹੀਂ ਭਾਜੀ ਉਹਨਾਂ ਨੇ ਕੁਛ ਨਹੀਂ, ਬੇੜਾ ਪੁਲਿਸ ਨੂੰ ਕੰਪਲੇਂਟ ਕੀਤੀ ਸੀ ਤੇ ਉਹ ਆਏ ਨਹੀਂ ਹਜੇ। ਮਾਲਕ ਮਕਾਨ ਆਏ ਨਾ ਜਿਹੜੇ ਮਾਲਕ ਜਿੰਨਾ ਕੰਮ ਕੀਤਾ? ਮੁਲਾਜ਼ਮ ਇੱਥੇ ਕੋਈ ਨਹੀਂ ਪਹੁੰਚਿਆ ਹਲੇ? ਆਏ ਸੀ ਸਰ, ਪਤਾ ਨਹੀਂ ਹੁਣ ਉਹ ਕਿੱਧਰ ਆ ਕਿੱਧਰ ਨਹੀਂ, ਮੈਨੂੰ ਕੁਛ ਨਹੀਂ ਪਤਾ ਜੀ। ਦੁਕਾਨ ਦਾ ਮਾਲਕ? ਦੁਕਾਨ ਦਾ ਮਾਲਕ ਆਇਆ ਸੀ ਪਰ ਉਹਨਾਂ ਨੇ ਕੋਈ ਫੋਨ ਨਹੀਂ ਚੱਕਿਆ, ਕੋਈ ਕੁਛ ਨਹੀਂ ਆ, ਹੁਣ ਚੱਕਣ ਨਹੀਂ ਦੇ, ਆਣ ਨਹੀਂ ਦੇ, ਕਹਿੰਦੇ ਕੱਲ ਨਿਬੇੜਾਂਗੇ। ਕੀ ਮੰਗ ਕਰਦੇ ਹੋ? ਮੈਂ ਮੰਗ ਕਰਦੀ ਹਾਂ, ਮੇਰਾ ਬੱਚਾ ਛੋਟਾ ਵਾ, ਮੈਂ ਕਿਤੇ ਕੰਮ ਨਹੀਂ ਕਰ ਸਕਦਾ। ਭਾਜੀ ਮਸਲਾ ਇਹ ਆ ਕਿ ਬੱਚਾ ਦਾ 3 ਮਹੀਨੇ ਦਿਆ ਆ, ਠੀਕ ਹੈ ਜੀ, ਜੋ ਜੀ ਕਵਾਈ ਜਿੰਨੀ ਜਿਹੜੀ ਮਤਲਬ ਕਿ ਜੋ ਬਣਦੀ ਆ, ਜੋ ਗੱਲਬਾਤ ਆ, ਪੁਲਿਸ ਆਣ ਕੇ ਜਿਹੜਾ ਮਕਾਨ ਮਾਲਕ ਆ ਜਿਹੜੇ ਕੋਈ ਜੋਬ ਕਰਨ ਡਿਆ ਸੀ ਉਹ ਇੱਥੇ ਆਣ ਕੇ ਗੱਲ ਸਾਰੀ ਫੈਲ ਮੁਕਾਵੇ। ਅਤੇ ਅਸੀਂ ਚਾਹੁੰਦੇ ਕਿ ਬੱਚਾ 18 ਸਾਲ ਦਾ ਹੋਣ ਤੋਂ ਬਾਅਦ ਕਿ ਜਿਹੜਾ ਯੋਗ ਜਿਹੜਾ ਉਹਨੂੰ ਦਿੱਤਾ ਜਾਵੇ, ਅਤੇ 18 ਸਾਲ ਤੋਂ ਬਾਅਦ ਜੋ ਵੀ ਉਹਨੂੰ ਕੁਛ ਦਿੱਤਾ ਜਾਵੇ ਉਹਦੀ ਸੁਣਾਈ ਕੀਤੀ ਜਾਵੇ ਬਸ। ਜਿਹੜਾ ਮਾਲਕ ਸੀ ਉਹ ਮੌਕੇ ਤੋਂ ਭੱਜ ਗਿਆ? ਭਾਜੀ ਉਹ ਆਇਆ ਸੀ 10 ਮਿੰਟ ਹੋ ਕੇ ਕਿ ਚੱਲ ਗਿਆ, ਉਸ ਵੇਲੇ 2 ਘੰਟੇ 3 ਘੰਟੇ ਹੋ ਗਏ ਵੇਟ ਕਰਨ ਡੇ ਉਹਦੀ ਕਿ ਫੋਨ ਨਹੀਂ ਚੱਕਣ ਡਿਆ, ਅਤੇ ਪੁਲਿਸ ਕੋਲ ਐਫ ਆਈ ਆਰ ਸਾਰੀ ਕੁਝ ਲਿਖਵਾਈ ਆ ਅਤੇ ਸੁਣਾਈ ਨਹੀਂ, ਬਿਲਕੁਲ ਨਹੀਂ ਹੋ ਰਹੀ ਗੱਲਬਾਤ ਨਹੀਂ। ਮਾਲਕ ਨਾਲ ਕੋਈ ਗੱਲ ਨਹੀਂ? ਬਿਲਕੁਲ ਜੀ, ਤਸਦੀਕ ਕਰਕੇ ਜੋ ਵੀ ਜਿਹੜੇ ਹਾਲਾਤ ਹੋਣਗੇ ਉਹਦੇ ਮੁਤਾਬਕ ਜੋ ਕਾਰਵਾਈ ਹਾਲਾਤ ਮੁਤਾਬਕ ਕੀਤੀ ਜਾਏ। 4 ਮਹੀਨੇ ਦਾ ਬੱਚਾ ਦੱਸਿਆ ਜਾ ਰਿਹਾ ਜੀ ਉਹਦਾ ਮੁੰਡੇ ਦਾ, ਮੇਰੇ ਬਾਰੇ ਸਾਨੂੰ ਨਹੀਂ ਜੀ ਪਤਾ ਜੀ, ਅਸੀਂ ਮੌਕੇ ਤੇ ਆਏ ਹਾਂ ਜੀ, ਬਾਕੀ ਮੌਕੇ ਤੇ ਤਸਦੀਕ ਕਰਕੇ ਸਾਰੀ ਗੱਲ। SSP ਅੰਮ੍ਰਿਤਸਰ ਦੇਹਾਤ ਸਤਿੰਦਰ ਸਿੰਘ ਕੇ ਆਦੇਸ਼ਾਂ ਅਨੁਸਾਰ DSP ਜੰਡਿਆਲਾ ਗੁਰੂ ਰਵਿੰਦਰ ਸਿੰਘ ਕੇ ਦਿਸ਼ਾ ਨਿਰਦੇਸ਼ੋਂ ਪਰ ਨਸ਼ੇ ਕੇ ਕਾਰੋਬਾਰੀਓਂ ਕੇ ਖਿਲਾਫ਼ ਚਲਾਈ ਗਈ ਮੁਹਿੰਮ ਕੇ ਤਹਿਤ SHO ਜੰਡਿਆਲਾ ਪਰਮਿੰਦਰ ਸਿੰਘ ਕੋ ਉਸ ਸਮੇਂ ਬੜੀ ਸਫਲਤਾ ਹਾਸਿਲ ਹੋਈ ਜਬ ਦੋ ਦੋਸ਼ੀਓਂ ਕੋ ਕਾਬੂ ਕੀਆ ਗਿਆ। ਇਸ ਸੰਬੰਧ ਮੇਂ ਜਾਣਕਾਰੀ ਦੇਤੇ ਹੋਏ SHO ਜੰਡਿਆਲਾ ਪਰਮਿੰਦਰ ਸਿੰਘ ਨੇ ਬਤਾਇਆ ਕਿ ਪੁਲਿਸ ਪਾਰਟੀ ਨੇ T-Point ਦਾਨਾ ਮੰਡੀ ਜੰਡਿਆਲਾ ਗੁਰੂ ਕੇ ਨਜ਼ਦੀਕ ਗਸ਼ਤ ਕੇ ਦੌਰਾਨ ਇਨ ਦੋਨੋਂ ਆਰੋਪੀਓਂ ਕੋ ਕਾਬੂ ਕੀਆ, ਜਿਨ ਕੀ ਪਹਿਚਾਨ ਜਗਰੂਪ ਸਿੰਘ ਉਰਫ ਜੂਪਾ ਔਰ ਜਗਨਦੀਪ ਉਰਫ ਸਾਗਰ ਦੋਨੋਂ ਨਿਵਾਸੀ ਗੁਨੋਵਾਲ ਕੇ ਤੌਰ ਪਰ ਹੋਈ ਹੈ। ਪੁਲਿਸ ਨੇ ਆਰੋਪੀਓਂ ਕੇ ਪਾਸ ਸੇ 100 ਗ੍ਰਾਮ ਹੈਰੋਇਨ ਔਰ ਇੱਕ ਮੋਟਰਸਾਈਕਲ ਵੀ ਬਰਾਮਦ ਕੀਆ ਹੈ। ਉਹਨਾਂ ਨੇ ਕਿਹਾ ਕਿ ਦੋਨੋਂ ਆਰੋਪੀਓਂ ਪਰ ਮਾਮਲਾ ਦਰਜ ਕਰ ਆਗੇ ਕੀ ਪੁੱਛਤਾਛ ਕੀ ਜਾ ਰਹੀ ਹੈ, ਜਿਸ ਸੇ ਔਰ ਵੀ ਖੁਲਾਸੇ ਹੋਣੇ ਕੀ ਸੰਭਾਵਨਾ ਹੈ। ਜੰਡਿਆਲਾ ਗੁਰੂ ਸੇ ਹਲਚਲ ਕੇ ਲਈ ਅਸ਼ਵਨੀ ਸ਼ਰਮਾ ਕੀ ਰਿਪੋਰਟ। SSP ਸਾਹਿਬ ਸੀਨੀਅਰ ਪੁਲਿਸ ਕਪਤਾਨ ਸਰਦਾਰ ਸਤਿੰਦਰ ਸਿੰਘ ਜੀ ਵੱਲੋਂ ਨਸ਼ਿਆਂ ਦੇ ਖਿਲਾਫ ਵੱਡੀ ਮੁਹਿੰਮ ਤਹਿਤ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ DSP ਸਾਹਿਬ ਦੀ ਸਰਦਾਰ ਰਵਿੰਦਰ ਸਿੰਘ ਜੀ ਹਲਕਾ ਜੰਡਿਆਲਾ ਗੁਰੂ ਦੀ ਗਾਈਡਲਾਈਨ ਅਨੁਸਾਰ ਜਿਹੜੇ ਨਸ਼ਿਆਂ ਖਿਲਾਫ ਜੋ ਅਸੀਂ ਮੁਹਿੰਮ ਵੱਢੀ ਆ ਉਹਦੇ ਵਿੱਚ ਪਹਿਲਾਂ ਵੀ ਅਸੀਂ 1 ਕਿਲੋ ਹੈਰੋਇਨ ਬਰਾਮਦ ਕੀਤੀ ਸੀ ਦੋ ਦਿਨ ਪਹਿਲਾਂ, ਹੁਣ ਦੋ ਦੋਸ਼ੀ ਹੋਰ ਗ੍ਰਿਫਤਾਰ ਕੀਤੇ ਆ, ਜਗਰੂਪ ਸਿੰਘ ਚੁੱਪਾ ਅਤੇ ਜਗਦੀਪ ਸਿੰਘ, ਇਹ ਦੋਨੋਂ ਗੁਨੋਵਾਲ ਦੇ ਆ, ਜਗਨਦੀਪ ਸਿੰਘ ਦੋਨੋਂ ਗੁਨੋਵਾਲ ਦੇ ਆ। ਇਹਨਾਂ ਕੋਲ 100 ਗ੍ਰਾਮ ਹੈਰੋਇਨ ਬਰਾਮਦ ਕੀਤੀ ਆ, ਕੰਪਿਊਟਰ ਕੰਡਾ ਬਰਾਮਦ ਕੀਤਾ ਆ, ਇੱਕ ਮੋਟਰਸਾਈਕਲ ਪੰਟੀਨਾ, ਇਹਨਾਂ ਦੇ ਮੁਕਦਮਾ ਨੰਬਰ 106/24
ਅੰਡਰ ਸੈਕਸ਼ਨ 21+ ਐਕਟ ਦਰਜ ਕੀਤਾ ਹੈ। ਇਹ ਇਹਨਾਂ ਦੇ ਜਿਹੜੇ ਪੁੱਛਗਿੱਛ ਅਤੇ ਜਿਹੜੇ ਦੋਸ਼ੀ ਆ ਹੋਰ ਵੀ ਨਾਮਜ਼ਦ ਕੀਤੇ ਆ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਹੋਰ ਵੱਡੀ ਰਿਕਵਰੀ ਕੀਤੀ। ਇਹਨਾਂ ਦੇ ਪਹਿਲਾਂ ਵੀ ਕੋਈ ਮੁਕਦਮੇ ਹੈਗੇ? ਇਹਨਾਂ ਦੇ ਖਿਲਾਫ਼ ਪਹਿਲਾਂ ਵੀ ਮੁਕਦਮੇ ਹੈਗੇ, ਇਹਨਾਂ ਦੀ ਕਾਫ਼ੀ ਸ਼ਿਕਾਇਤਾਂ ਵੀ ਕਾਫ਼ੀ ਸੀ। ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ, ਕੀ ਸੰਦੇਸ਼ ਦੇਣਾ ਚਾਹੋਗੇ? ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਆ ਵੀ ਤੁਸੀਂ ਸਾਡਾ ਸਹਿਯੋਗ ਦਿਓ। ਨਸ਼ੇ ਦਾ ਲੱਕ ਲਗਭਗ ਟੁੱਟ ਚੁੱਕਿਆ ਹੈ, ਜਲਦੀ ਹੀ ਇਹ ਸ਼ਹਿਰ ਨੂੰ ਨਸ਼ਾ ਮੁਕਤ ਕਰ ਦਿੱਤਾ ਜਾਊਗਾ। ਪੁਲਿਸ ਦੀ ਹਰ ਕੋਸ਼ਿਸ਼ ਜਾਰੀ ਆ, ਮਾਨਯੋਗ ਐਸ ਐਸ ਪੀ ਸਾਹਿਬ ਸਮੇਂ ਸਮੇਂ 'ਤੇ ਗਾਈਡਲਾਈਨਾਂ ਦਿੰਦੇ ਰਹਿੰਦੇ ਆ, ਜੋ ਵੀ ਉਹ ਹੁਕਮ ਹੁੰਦਾ ਆ ਜਿਸ ਉਹਦੇ ਅਨੁਸਾਰ ਕੰਮ ਕੀਤਾ ਜਾਂਦਾ ਹੈ, ਅਤੇ ਉਹਨਾਂ ਦੀ ਵੀ ਦਿਨ ਰਾਤ ਉਹ ਵੀ ਮਿਹਨਤ ਕਰਦੇ ਆ, ਉਹਨਾਂ ਦੀ ਵੀ ਤਮੰਨਾ ਵੀ ਜਿਹੜਾ ਸ਼ਹਿਰ ਆ ਨਸ਼ਾ ਮੁਕਤ ਹੋਵੇ, ਅਤੇ ਜੋ ਵੀ ਉਹ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਵੱਡੀਆਂ ਕਾਮਯਾਬੀਆਂ ਮਿਲਦੀਆਂ, ਅਤੇ ਜਲਦੀ ਇਹਨੂੰ ਨਸ਼ਾ ਮੁਕਤ ਕਰ। ਫਿਰੋਜ਼ਪੁਰ ਐਸ ਐਸ ਪੀ ਸੋਮਿਆ ਮਿਸ਼ਰਾ ਕੀ ਅਗਵਾਈ ਮੇਂ ਗਲਤ ਤੱਤਵੋਂ ਕੇ ਖਿਲਾਫ਼ ਚਲਾਈ ਗਈ ਮੁਹਿੰਮ ਕੇ ਤਹਿਤ ਪੁਲਿਸ ਟੀਮੋਂ ਦੁਆਰਾ ਜਗ੍ਹਾ ਜਗ੍ਹਾ ਨਾਕਾਬੰਦੀ ਕੀ ਜਾ ਰਹੀ ਹੈ। ਇਸੀ ਕੇ ਤਹਿਤ ਗੁਰੂ ਹਰ ਸਹਾਇ ਕੇ ਸ਼ੇਤਰ ਕੀ ਪੁਲਿਸ ਕੀ ਟੀਮ ਨੇ ਨਾਕਾਬੰਦੀ ਕੇ ਦੌਰਾਨ ਇੱਕ ਵਿਅਕਤੀ ਕੋ ਗ੍ਰਿਫਤਾਰ ਕੀਆ ਹੈ। ਇਸ ਸੰਬੰਧ ਮੇਂ ਜਾਣਕਾਰੀ ਦੇਤੇ ਹੋਏ ਐਸ ਪੀ ਰਣਧੀਰ ਕੁਮਾਰ ਨੇ ਬਤਾਇਆ ਕਿ ਉਨ੍ਹੇ ਇੱਕ ਗੁਪਤ ਸੂਚਨਾ ਮਿਲੀ ਥੀ ਕਿ ਕੁਛ ਲੋਕ ਲੁੱਟਪਾਟ ਕੀ ਵਾਰਦਾਤ ਕਰਨੇ ਕੀ ਤਿਆਰੀ ਕਰ ਰਹੇ ਹੈ, ਜਿਸ ਕੇ ਬਾਅਦ ਪੁਲਿਸ ਕੋ ਨਾਕਾਬੰਦੀ ਕੇ ਦੌਰਾਨ ਮੋਟਰਸਾਈਕਲ ਪਰ ਸਵਾਰ 3 ਲੋਕ ਆਤੇ ਹੋਏ ਦਿਖਾਈ ਦੀਏ। ਜਬ ਉਹਨੇ ਰੋਕਾ ਗਿਆ ਤੋ ਉਹਨੇ ਪੁਲਿਸ ਪਰ ਫਾਇਰਿੰਗ ਕਰ ਦੀ, ਜਿਸਕੇ ਜਵਾਬ ਮੇਂ ਪੁਲਿਸ ਨੇ ਵੀ ਫਾਇਰਿੰਗ ਕਰ ਦੀ, ਜਿਸਕੇ ਬਾਅਦ ਦੋ ਲੋਕ ਫਰਾਰ ਹੋ ਗਏ, ਜਬਕਿ ਇੱਕ ਵਿਅਕਤੀ ਕੋ ਕਾਬੂ ਕਰ ਲਿਆ ਗਿਆ, ਜਿਸਕੀ ਪਹਿਚਾਣ ਰਾਹੁਲ ਕੇ ਤੌਰ ਪਰ ਹੋਈ ਹੈ। ਫਿਲਹਾਲ ਪੁਲਿਸ ਨੇ ਪਕੜੇ ਗਏ ਆਰੋਪੀ ਪਰ ਮਾਮਲਾ ਦਰਜ ਕਰ ਆਗੇ ਕੀ ਪੁੱਛਤਾਛ ਸ਼ੁਰੂ ਕਰਦੀ ਹੈ, ਤਾਂ ਕਿ ਇਸਕੇ ਬਾਕੀ ਦੋਨੋਂ ਸਾਥੀਓਂ ਕੋ ਵੀ ਕਾਬੂ ਕੀਆ ਜਾ ਸਕੇ। ਫਿਰੋਜ਼ਪੁਰ ਸੇ ਹਲਚਲ ਕੇ ਲੀਏ ਮਨਜੀਤ ਸਿੰਘ ਕੀ ਰਿਪੋਰਟ। ਮਾਨਯੋਗ ਐਸ ਐਸ ਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਹੈਗੇ, ਪੂਰੇ ਜ਼ਿਲ੍ਹੇ ਵਿੱਚ ਮੁਸਤੈਦੀ ਨਾਲ ਜਿਹੜਾ ਹੈਗੇ ਨਾਕੇ ਲਗਾਏ ਜਾਂਦੇ ਹੈਗੇ। ਇਸ ਸਿਲਸਿਲੇ ਵਿੱਚ ਜਿਹੜਾ ਡੀ ਐਸ ਪੀ ਗੁਰਹਰ ਸਾਹਿਬ ਅਤੁਲ ਸੋਨੀ ਦੀ ਜਿਹੜੀ ਪੁਲਿਸ ਪਾਰਟੀ ਸੀਗੀ, ਉਹਨੇ ਜਿਹੜਾ ਨਾਕਾ ਲਗਾਇਆ ਹੋਇਆ ਸੀ ਲਖਿਮਪੁਰਾ ਗੁਰਹਰ ਸਾਹਿਬ ਵਿੱਚ, ਜਦ 3 ਸਾਕੀ ਪੁਰਖ 2 ਮੋਟਰਸਾਈਕਲ 'ਤੇ ਆ ਰਹੇ ਸਨ, ਜਦ ਉਹਨੂੰ ਰੁਕਣ ਦਾ ਇਸ਼ਾਰਾ ਦਿੱਤਾ ਗਿਆ ਅਤੇ ਉਹਨੇ ਫਾਇਰਿੰਗ ਕੀਤੀ ਅਤੇ ਵਾਪਸ ਮੁੜ ਕੇ ਭੱਜ ਗਏ। ਜਿਹੜੀ ਡੀ ਐਸ ਪੀ ਅਤੁਲ ਸੋਨੀ ਦੀ ਟੀਮ ਸੀਗੀ, ਉਹਨੇ ਬੜੀ ਮੁਸਤੈਦੀ ਅਤੇ ਦਲੇਰੀ ਨਾਲ ਉਹਦਾ ਪਿੱਛਾ ਕੀਤਾ ਅਤੇ ਨਾਲ ਪਿੱਛਾ ਕੀਤਾ ਅਤੇ ਜਿਹੜਾ ਉਹਨੇ ਫਾਇਰਿੰਗ ਕੀਤੀ, ਜਿਹੜੀ ਪੁਲਿਸ ਪਾਰਟੀ ਉਹਨੇ ਵੀ ਜਵਾਬੀ ਫਾਇਰਿੰਗ ਕੀਤੀ। ਇੱਕ ਜਿਹੜਾ ਆਰੋਪੀ ਸੀਗਾ ਰਾਹੁਲ, ਉਹਨੂੰ ਫੜ ਲਿਆ ਅਤੇ ਉਹਨੂੰ ਗ੍ਰਿਫਤਾਰ ਕਰ ਲਿਆ। ਬਾਕੀ ਜਿਹੜੇ ਸੀਗੇ 2, ਉਹ ਅੰਧੇਰਿਆਂ ਦਾ ਫਾਇਦਾ ਉਠਾ ਕੇ ਜਿਹੜੇ ਬਚ ਗਏ, ਉਹਨੂੰ ਫੜਨ ਲਈ ਟੀਮ ਬਣਾਇਆ ਗਿਆ ਅਤੇ ਉਹਨੂੰ ਅਸੀਂ ਛੇਤੀ ਛੇਤੀ ਫੜ ਲਾਂਗੇ। ਚਾਰਾਂਦਰ ਪੁਲਿਸ ਨੇ ਸ਼ਹਿਰ ਮੇਂ ਅਲੱਗ ਅਲੱਗ ਜਗ੍ਹਾ ਪਰ ਸਪੈਸ਼ਲ ਨਾਕੇ ਲਗਾ ਕਰ 50 ਸੇ ਅਧਿਕ ਬੁਲੇਟ ਕੋ ਇੰਪਾਊਂਡ ਕੀਆ ਹੈ। ਜਿਸ ਵੀ ਬੁਲੇਟ ਮੇਂ ਅਲੱਗ ਸੇ ਮਕੈਨਿਕਲ ਐਕਟੀਵਿਟੀ ਦਿਖਾਈ ਦੀ, ਉਨ ਸਭੀ ਪਰ ਕਾਰਵਾਈ ਕੀ ਗਈ। ਇਸਕੇ ਸਾਥ ਹੀ ਜੋ ਮਕੈਨਿਕ ਯੇ ਕਾਮ ਕਰਤੇ ਹੈ ਉਨ ਪਰ ਵੀ ਕਾਰਵਾਈ ਕੀ ਜਾਏਗੀ। ਇਸ ਬਾਰੇ ਮੇਂ ਔਰ ਅਧਿਕ ਜਾਣਕਾਰੀ ਦੇਤੇ ਹੋਏ ADCP ਆਦਿਤਿਆ ਨੇ ਬਤਾਇਆ ਕਿ ਜਿਨ ਬੁਲੇਟ ਮੋਟਰਸਾਈਕਲੋਂ ਕੋ ਮਕੈਨਿਕਲੀ ਚੇਂਜ ਕੀਆ ਹੁਆ ਥਾ ਉਨ ਸਭੀ ਪਰ ਸਖਤ ਕਾਰਵਾਈ ਕੀ ਗਈ। ਵੀ ਉਹਨਾਂ ਨੇ ਬਤਾਇਆ ਕਿ ਸਾਊਂਡ ਸੇ ਰਿਲੇਟਿਡ ਕੋਈ ਵੀ ਇਕਿਊਪਮੈਂਟ ਅਗਰ ਕਿਸੀ ਵੀ ਵਹੀਕਲ ਮੇਂ ਪਾਇਆ ਗਿਆ ਤੋ ਉਸ ਪਰ ਵੀ ਕਾਰਵਾਈ ਕੀ ਜਾਏਗੀ, ਜਿਸਕੇ ਚਲਤੇ ਦੋਨੋਂ ਜੋਨੋਂ ਕੇ 14 ਥਾਨੋਂ ਨੇ ਅਲੱਗ ਅਲੱਗ ਜਗ੍ਹਾ ਪਰ 2 ਘੰਟੇ ਖਾਸ ਤੌਰ ਪਰ ਨਾਕਾਬੰਦੀ ਕੀ ਔਰ 50 ਕੇ ਕਰੀਬ ਬੁਲੇਟ ਮੋਟਰਸਾਈਕਲ ਕੋ ਇੰਪਾਊਂਡ ਕੀਆ। ਵਹੀਂ ਆਗੇ ਉਹਨਾਂ ਨੇ ਕਿਹਾ ਕਿ ਜੋ ਵੀ ਲੋਕ ਮੋਡੀਫਿਕੇਸ਼ਨ ਮੇਂ ਇਨਵੋਲਵ ਹੈ ਉਨ ਪਰ ਵੀ ਕਾਰਵਾਈ ਕੀ ਜਾਏਗੀ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਰਜਨੀਸ਼ ਸ਼ਰਮਾ ਕੀ ਰਿਪੋਰਟ। ਦੇਖੋ, ਮਾਨਯੋਗ ਕਮਿਸ਼ਨਰ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਸੀ ਕਿ ਜਿਹੜੇ ਬੁਲੇਟ ਮੋਟਰਸਾਈਕਲ ਜਾਂ ਜਿਹੜਾ ਵੀ ਵਹੀਕਲ ਜਿੱਥੇ ਮਕੈਨੀਕਲੀ ਉਹਨੂੰ ਚੇਂਜ ਕੀਤਾ ਗਿਆ ਹੈਗਾ ਔਰ ਟੈਕਨੀਕਲੀ ਜੋ ਸਾਊਂਡ ਤੋਂ ਰਿਲੇਟਡ ਕੋਈ ਵੀ ਇਕਿਊਪਮੈਂਟ ਅਗਰ ਕਿਤੇ ਵੀ ਕਿਸੇ ਵੀ ਵਹੀਕਲ 'ਤੇ ਪਾਇਆ ਜਾਂਦਾ ਹੈਗਾ, ਤੋ ਉਹਦੇ ਖਿਲਾਫ਼ ਸਖ਼ਤ ਕਾਰਵਾਈ ਕੀਤੀ ਜਾਵੇ। ਤੋ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਦੋਨੋਂ ਜ਼ੋਨਸ 'ਤੇ 14 ਥਾਣੇ
ਇਨਕਲੂਡਿੰਗ ਟ੍ਰੈਫਿਕ, ਜਿਹੜੇ ਸਾਰੀ ਵਿੰਗ ਨੇ ਅਲੱਗ ਅਲੱਗ ਥਾਵਾਂ 'ਤੇ ਸ਼ਹਿਰ 'ਚ 2 ਘੰਟੇ ਪ੍ਰੋਪਰ ਨਾਕੇਬੰਦੀ ਕੀਤੀ ਹੈ ਜੀ। ਸਾਡਾ ਸਪੈਸ਼ਲ ਮਕਸਦ ਆਹੀ ਸੀ ਕਿ ਜਿਹੜਾ ਇਸ ਤਰੀਕੇ ਦੇ ਜਿਹੜੇ ਵਹੀਕਲਸ ਹੈ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਉਹ ਕਰਨਾ ਹੈਗਾ। ਇਸ ਸੰਬੰਧ ਦੇ ਵਿੱਚ ਪਹਿਲਾਂ ਵੀ ਜਿਹੜਾ ਆਲਰੇਡੀ 144 ਦੇ ਔਰਡਰ ਜਿਹੜੇ ਹੈਗੇ ਇਨਫੋਰਸ ਕੀਤੇ ਜਾ ਚੁੱਕੇ ਹੈਗੇ। ਇਸ ਨੂੰ ਦੇਖਦੇ ਹੋਏ ਸਾਡੀ ਜਿਹੜੀ ਥਾਣੇ ਦੀ ਟੀਮਾਂ ਹੈ, ਟ੍ਰੈਫਿਕ ਵਿੰਗ ਹੈ, ਇਹਨਾਂ ਨੇ ਬੜੀ ਇਫੈਕਟਿਵਨੈਸ ਨਾਲ ਕਾਰਵਾਈ ਕਰਦੇ ਹੋਏ 50 ਦੇ ਕਰੀਬ ਜੋ ਬੁਲਟ ਮੋਟਰਸਾਈਕਲ ਹੈ ਉਹ ਅਸੀਂ ਜਿਹੜੇ ਹੈਗੇ ਇੰਪਾਊਂਡ ਕੀਤੇ ਹੈਗੇ। ਇਸ ਤੋਂ ਇਲਾਵਾ ਜਿਹੜੇ ਬੰਦੇ ਵੀ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਕਿ ਜਿਹੜੇ ਬੰਦੇ ਵੀ ਇਸ ਮੋਡੀਫਿਕੇਸ਼ਨ ਦੇ ਵਿੱਚ ਇਨਵੋਲਵ ਹੈ ਅਸੀਂ ਉਹਨਾਂ ਦੇ ਖਿਲਾਫ਼ ਵੀ ਜਿਹੜਾ ਹੈਗਾ ਸਟ੍ਰਿਕਟ ਲੀਗਲ ਐਕਸ਼ਨ ਅਸੀਂ ਲਵਾਂਗੇ। ਅਸੀਂ ਤੁਹਾਨੂੰ ਤੁਹਾਡੇ ਰਾਹੀਂ ਸਾਰੇ ਬੰਦਿਆਂ ਨੂੰ ਅਸੀਂ ਜਿਹੜੇ ਵੀ ਬੰਦੇ ਸ਼ਹਿਰ ਦੇ ਬੰਦੇ ਹੈਗੇ ਜਿਹੜੇ ਵੀ ਮਕੈਨਿਕ ਹੈਗੇ ਉਹਨਾਂ ਨੂੰ ਅਸੀਂ ਇਨਫੋਰਮ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਜੇ ਸਟ੍ਰਿਕਟ ਕੰਪਲਾਇੰਸ ਜਿਹੜੀ ਹੈਗੀ 144 ਦੇ ਔਰਡਰ ਦੀ ਹੋਏਗੀ। ਕੋਈ ਵੀ ਬੰਦਾ ਅਗਰ ਪਾਇਆ ਜਾਂਦਾ ਹੈ ਜੋ ਬੁਲਟ ਦੇ ਜਾਂ ਉਹ ਕੋਈ ਵਹੀਕਲਸ ਹੈਗਾ ਜਿੱਥੇ ਇਲੀਗਲ ਅਨੋਇੰਗ ਜਿਹੜੀ ਸਾਊਂਡ ਕਰਨ ਵਾਲੇ ਜਿਹੜੇ ਇਕਿਉਪਮੈਂਟ ਜਾਂ ਕੋਈ ਟੈਕਨੀਕਲ ਮੋਡੀਫਿਕੇਸ਼ਨ ਕਰਦਾ ਹੈ ਤਾਂ ਉਹਦੇ 'ਚ ਅਸੀਂ ਸਟ੍ਰਿਕਟ ਲੀਗਲ ਐਕਸ਼ਨ ਲਵਾਂਗੇ। ਔਰ ਜਿੱਥੇ ਵੀ ਸਾਡੀ ਕਾਰਵਾਈ ਅੱਗੇ ਵੀ ਜਿਹੜੇ ਜਾਰੀ ਰਹੇਗੀ ਰਹੇਗੀ। ਸਰ ਕਾਰਵਾਈ ਦੀ ਗੱਲ ਕਰੀਏ, ਅਕਸਰ ਕੁਛ ਸਮੇਂ ਪਹਿਲੇ ਕਮਿਸ਼ਨ ਹੈਡ ਵੱਲੋਂ ਕਾਰਵਾਈ ਵੀ ਕੀਤੀ ਗਈ ਸੀ ਪਹਿਲੇ ਬੁਲਟ ਮੋਟਰ, ਪਰ ਫਿਰ ਉਹੀ ਹਾਲਾਤ ਸਾਹਮਣੇ ਆਉਂਦੇ ਆ। ਦੇਖੋ ਇਹਦੇ 'ਚ ਤੁਸੀਂ ਦੇਖ ਸਕਦੇ ਹੋ ਕਿ ਅੱਜ ਲਗਭਗ 50 ਦੇ ਕਰੀਬ ਅਸੀਂ ਉਸੀ ਜਿਹੜਾ ਤੁਸੀਂ ਕਹਿ ਰਹੇ ਹੋ ਜੀ ਸਰ ਉਸੀ ਸੀਰੀਜ਼ ਦੇ ਵਿੱਚ ਅਸੀਂ ਲਗਭਗ 50 ਦੇ ਲਗਭਗ ਮੋਟਰਸਾਈਕਲ ਜਿਹੜਾ ਇੰਪਾਊਂਡ ਕੀਤੇ ਹੈਗੇ। ਹੁਣ ਡੇਲੀ ਇਹ ਕਾਰਵਾਈ ਜਾਰੀ ਰਹੇਗੀ। FIR ਵੀ ਲਾਂਚ ਹੋਈ ਹੈ ਅਤੇ ਇਹਦੇ 'ਚ ਅਸੀਂ ਜਿਹੜਾ ਹੈਗਾ ਇੰਪਾਊਂਡੇਸ਼ਨ ਅਸੀਂ ਕਰ ਰਹੇ ਹੈਗੇ। ਬਾਕੀ ਜਿਹੜਾ ਜੋ ਵੀ ਇਸ 'ਤੇ ਧਿਆਨ ਆਏਗਾ ਉਸ ਹਿਸਾਬ ਨਾਲ ਅਸੀਂ। ਸਰ ਤੁਸੀਂ ਕਿਹਾ ਪਲੱਸ 50 ਮੋਟਰਸਾਈਕਲ ਆਪਾਂ ਬੌਂਡ ਕੀਤੇ ਜ਼ੋਨ 1 ਜ਼ੋਨ 2 ਜੀ, ਦੋਨਾਂ ਦਾ ਆਪਰੇਸ਼ਨ ਸਾਂਝਾ ਸੀਗਾ ਜੀ ਜੀ। ਜ਼ੋਨ 1 'ਚ ਕਿੰਨੇ ਕੀਤੇ ਗਏ, ਜ਼ੋਨ 2 'ਚ ਕਿੰਨੇ ਕੀਤੇ? ਦੇਖੋ ਦੋਨੋਂ ਮੈਂ ਕਲੱਬਿੰਗ ਕਰਕੇ ਜਿਹੜੇ ਹੈਗੇ 50 ਦੇ ਲਗਭਗ ਮੋਟਰਸਾਈਕਲ ਜਿਹੜੇ ਜਿਹੜੇ ਸਰ ਜਿਹੜੇ ਕੁਝ ਬੁਲਟ ਪਟਾਕੇ ਵਗੈਰਾ ਮਾਰਦੇ ਹੈਗੇ ਨੇ ਇਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਦੇਖੋ ਉਹੀ ਤਾਂ ਹੈ ਨਾ ਸਪੈਸੀਫਿਕਲੀ ਜਿਹੜੇ ਤੁਹਾਨੂੰ ਮੈਂ ਉਹੀ ਤਾਂ ਦੱਸ ਰਿਹਾ ਕਿ ਜਿਹੜੇ ਅਸੀਂ ਜਿਹੜੇ ਵੀ ਰਾਊਂਡ ਅਪ ਜਿਹੜੇ ਇੰਪਾਊਂਡ ਜਿਹੜੇ ਵਹੀਕਲ ਕੀਤੇ ਹੈ ਉਹ ਸਾਰੇ ਉਹੀ ਵਹੀਕਲ ਹੈਗੇ ਜਿਨ੍ਹਾਂ ਦੇ ਥਰੂ ਜਿਹੜਾ ਹੈਗਾ ਜਿਹੜੀ ਬਹੁਤ ਹੀ ਜ਼ਿਆਦਾ ਤੇਜ਼ ਸਾਊਂਡ ਆਉਂਦੀ ਹੈ ਜੋ ਕਿ ਇਨ ਜਨਰਲ ਪਬਲਿਕ ਨੂੰ ਬਹੁਤ ਜ਼ਿਆਦਾ ਅਨੋਇ ਕਰਦੇ। ਸਰ ਅਕਸਰ ਦੇਖਿਆ ਜਾਂਦਾ ਬੁਲਟ ਪਟਾਕੇ ਜਿਹੜੇ ਮਾਰਦੇ ਆ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਆ, ਫਿਰ ਸਿਫਾਰਸ਼ ਲੋਕ ਇਸ ਸਿਫਾਰਸ਼ ਵੀ ਦੇਖੋ ਅੱਜ ਵੀ ਪੇਰੈਂਟਸ ਆਏ ਕਈਆਂ ਦੇ ਉਹਨਾਂ ਨੂੰ ਦੱਸਿਆ ਜਾਏਗਾ ਵਾਪਸ? ਦੇਖੋ ਇਸ ਸੰਬੰਧ ਦੇ ਵਿੱਚ ਅਸੀਂ ਜਿਹੜਾ ਹੈਗਾ ਅਵੇਅਰਨੈਸ ਜਿਹੜਾ ਪ੍ਰੋਗਰਾਮ ਉਹ ਵੀ ਚਲਾਵਾਂਗੇ। ਅਸੀਂ ਜਿਹੜਾ ਹੈਗਾ ਪੇਰੈਂਟਸ ਨੇ ਵੀ ਅਸੀਂ ਇਨਫੋਰਮ ਕਰਾਂਗੇ ਕਿ ਬਈ ਅਗਰ ਇਹਦੇ 'ਚ ਬੜਾ ਸਟ੍ਰਿਕਟ ਹੈਗਾ ਕਿ ਕੋਈ ਬੁਲਟ ਵਾਲਾ ਮੋਟਰਸਾਈਕਲ ਹੈ ਉਹ ਸਿਰਫ ਔਰ ਸਿਰਫ ਉਹਨੂੰ ਇੰਪਾਊਂਡ ਹੋਵੇਗਾ ਔਰ ਜਿਹੜੇ ਅੱਗੇ ਵੀ ਇਸ ਤਰੀਕੇ ਦੀ ਕਾਰਵਾਈ ਸੀ ਇਹਨਾਂ ਨੂੰ ਮੌਕਾ ਦਿੱਤਾ ਜਾਏ ਇੱਕ ਵਾਰੀ ਵਾਰਨਿੰਗ ਦਿੱਤੀ ਜਾਏਗੀ ਨਹੀਂ? ਜੋ ਇੰਪਾਊਂਡ ਹੋਵੇ ਉਹ ਇੰਪਾਊਂਡ ਹੋਣਗੇ। ਇਹਨਾਂ ਦਾ ਜਿਹੜਾ ਸੈਲੈਂਸਰ ਨਿਕਾਲ ਕੇ ਉਹ ਆਪਣਾ ਜਿਹੜੇ ਹਜੀ ਜਿਹੜੇ ਕੰਸਰਨ ਡਿਊ ਪ੍ਰੋਸੈਸ ਨਾਲ ਵਹੀਕਲ ਲੈ ਸਕਦੇ ਹਾਂ। ਅਸੀਂ ਇਸ ਸੈਲੈਂਸਰ ਨਾਲ ਵਹੀਕਲ ਕੰਟੀਨਿਊ ਨਹੀਂ ਕਰਦੇ। ਤੁਸੀਂ ਹੁਣ ਚੱਕ ਕੇ ਲੈ ਕੇ ਵਿੱਚ ਨੂੰ ਆਏ ਆ, ਕਿਤੇ ਨਹੀਂ ਲੱਗੇ ਉਹਨਾਂ ਦਾ ਕੀ ਕਰੋਗੇ ਤੁਸੀਂ? ਛੱਡੋਗੇ ਉਹਨਾਂ ਨੂੰ? ਕਿਹੜਾ ਕਿਹਦੇ ਵਿੱਚ ਨਹੀਂ ਪਟਾਕੇ ਲੱਗੇ? ਨਹੀਂ ਨਹੀਂ, ਅਸੀਂ ਉਹੀ ਵਹੀਕਲ ਇੰਪਾਊਂਡ ਕੀਤੇ ਹੈਗੇ ਜੋ ਮੋਡੀਫਾਈਡ ਹੈਗੇ। ਉਸ ਤੋਂ ਇਲਾਵਾ ਅਸੀਂ ਲਗਭਗ 250 ਦੇ ਕਰੀਬ ਜਿਹੜੇ ਬੁਲਟਸ ਹੈਗੇ ਉਹਨਾਂ ਦੀ ਚੈਕਿੰਗ ਕੀਤੀ ਹੈ। ਉਹਦੇ 'ਚ ਲਗਭਗ 50 ਦੇ ਲਗਭਗ ਜੋ ਫੋਲਟੀ ਪਾਏ ਗਏ ਅਸੀਂ ਉਹਨਾਂ ਨੂੰ ਹੀ ਇੰਪਾਊਂਡ ਕੀਤਾ, ਬਾਕੀਆਂ ਦੇ ਖਿਲਾਫ਼ ਕੋਈ ਕੰਮ ਨਹੀਂ। ਜੋ ਸਪੈਸ਼ਲ ਡਰਾਈਵ ਇਹ ਚਲਾਈ ਗਈ ਹੈ ਆਉਣ ਵਾਲੇ ਟਾਈਮ ਮੇਂ ਕੰਟੀਨਿਊ ਹੈ। सीमावर्ती जिले को पर्यटक संस्कृति तथा विरासत को प्रफुल्लित करने के उद्देश्य से इंडियन नेशनल ट्रस्ट फॉर आर्ट एंड कल्चरल हेरिटेज द्वारा फिरोजपुर हेरिटेज सर्किट रैली का
आयोजन किया गया, जिसे डिप्टी कमिश्नर राजेश धीमान ने हरी झंडी देकर शुरू किया। बजीदपुर के ऐतिहासिक जामनी साहिब गुरुद्वारा में माथा टेकने के बाद ये रैली शुरू की गई, जिसमें विंटेज कारों ने इन रैली की शोभा को खूब बढ़ाया। सर्किट रैली में सेना के अधिकारियों ने जहां बाइक पर भाग लिया, तो वहीं साइक्लिस्ट भी इसमें शामिल हुए। सैकड़ों गाड़ियों के काफिले के साथ लोगों ने जिले के ऐतिहासिक स्थलों फिरोजपुर फोर्ट सहित हुसैनीवाला में शान ए हिंद गेट और शहीदों की समाधि का दौरा किया। इस मौके पर डिप्टी कमिश्नर ने कहा कि सीमावर्ती जिले में पहली बार टूरिज्म को प्रमोट करने के लिए इतने बड़े स्तर पर रैली निकालना सच में खुशी की बात है। फिरोजपुर से हलचल के लिए मनजीत सिंह की रिपोर्ट। आज असी फिरोजपुर की हिस्ट्री पहली बार फिरोजपुर हेरिटेज सर्किट रैली ऑर्गेनाइज की, जिदा मकसद से फिरोजपुर जिन्हें भी हिस्टोरिकल या प्लेसिस ऑफ हेरिटेज एंड लेगेसी ने उन्होंने असी कवर करिए, लोगों उन्होंने बारे जानकारी देिए एंड उस मकसद को लैके फिरोजपुर को डिवेलप करने के लिए, फिरोजपुर को एक टूरिस्ट हब बनाने एंड फिरोजपुर का जो इतिहास है, फिरोजपुर की जो लेगेसी है, फिरोजपुर जो हैरीटेज है, उसको हाईलाइट करने के लिए ईवेंट ऑर्गेनाइज किया गया सी। सो करीब ऑलमोस्ट 200 वहीकल्स अपना मोटरसाइकल्स विंटेज कार्स जिदे जामी ऑफिशियल्स BSF ऑफिशियल सिविल ऑफिशियल्स एंड फिरोजपुर के जिन्हें भी लोग सके सारे ने बहुत बढ़ चढ़ के पार्टीसपेट किया एंड करीब हज़ारों की संख्या च लोगों ने इस हैरीटेज रैली च पार्टीसपेट किया, जो गुरद्वारा वजीदपुर साहिब तो स्टार्ट हुई तो नैशनल मार्टियर्स मेमोरियल हुसैनीवाला अज खत्म हुई। सो मैनू पूरी उम्मीद है कि जो अज इनिशिएटिव लिया गया है, ये फिरोजपुर को डिवेलप करन दे लई, फिरोजपुर की इकोनमी को रिवाइव करन दे लई एंड फिरोजपुर को एक वर्ल्ड मैप ते लियान लई इन टर्म्स ऑफ हैरीटेज परसिवरेंस इन टर्म्स ऑफ टूरिस्ट इनफ्लो, सो ये बहुत ही एक माइलस्टोन साबित होएगी एंड जो टूरिस्ट ने वो फिरोजपुर जोड़े है दिन ब दिन आना चाहेंगे। सो गवर्नमेंट नू भी असी ये रिक्वेस्ट करते हैं, अपील करते हैं कि जो भी इंफ्रास्ट्रक्चर है बेसिक एंड जिहड़ियां भी ये साइट्स ने हैरीटेज साइट्स ने, इन्हों प्रिजर्व किया जाए, इन्हों डिवेलप किया जाए एंड बेसिक इंफ्रास्ट्रक्चर इंप्रूव किया जाए, सो दैट टूरिस्ट जोड़े ने फिरोजपुर आना शुरू कर दें। जिला इंटक वालों हैरीटेज रैली कढ़ी जा रही हैगी है, ये बहुत ही ਵਧੀਆ ਉਪਰਾਲਾ ਕੀਤਾ ਗਿਆ ਹੈ ਸ਼੍ਰੀ ਅਮਰਿੰਦਰ ਗੁਪਤਾ ਜੀ ਵੱਲੋਂ ਜੋ ਚੇਅਰਮੈਨ ਨੇ ਇੰਟੈਕ ਫਿਰੋਜ਼ਪੁਰ ਚੈਪਟਰ ਦੇ, ਇਹ ਪਹਿਲੀ ਵਾਰ ਹੈ ਵੀ ਇਹੋ ਜਿਹਾ ਐਫਰਟ ਕੀਤਾ ਗਿਆ ਫਿਰੋਜ਼ਪੁਰ ਦੇ ਵਿੱਚ, ਇਹਦੇ ਨਾਲ ਜਿਹੜੇ ਫਿਰੋਜ਼ਪੁਰ ਦੀਆਂ ਇਤਿਹਾਸਕ ਜਿਹੜੀਆਂ ਥਾਵਾਂ ਨੇ ਲੋਕਾਂ ਨੂੰ ਪਤਾ ਲੱਗਣਗੀਆਂ ਅਤੇ ਲੋਕਾਂ ਨੂੰ ਇੰਟਰਸਟ ਪੈਦਾ ਹੋਊਗਾ ਫਿਰੋਜ਼ਪੁਰ ਦੇ ਵਿੱਚ, ਇਹਦੇ ਨਾਲ ਸਾਡਾ ਟੂਰਿਜ਼ਮ ਵਧੂਗਾ, ਸਾਡੀ ਇਕੋਨਮੀ ਵਧੂਗੀ। ਇਹਨਾਂ ਜਿਹੜੇ ਐਫਰਟਸ ਦੇ ਨਾਲ ਮੈਂ ਆਸ ਵੀ ਕਹਿੰਦਾ ਯਕੀਨ ਹੈ ਮੈਨੂੰ ਕਰਦਾ ਨਾਂ ਪੰਜਾਬ ਵਿੱਚ ਹੈ ਹੀ ਹੈ, ਇਹ ਸਾਡੇ ਦੇਸ਼ ਭਰ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਵੀ ਨਾਂ ਉੱਚਾ ਹੋਇਆ। ब्यूटी के क्षेत्र में जाना माना नाम न्यू इमेज इंटरनेशनल ब्यूटी इंस्टीट्यूट ग्रुप ने जालंधर के मॉडल टाउन के मेन मार्केट में अपना सैलून शुरू किया है। इस मौके पर दैनिक सवेरा की डायरेक्टर वाणी विच ने मुख्य अतिथि के रूप में शामिल होकर इस सैलून का शुभारंभ किया। इस संबंध में जानकारी देते हुए ग्रुप की MD पूजा सिंह ने बताया कि न्यू इमेज सैलून हमेशा से जालंधर के लोगों को ब्यूटी सर्विसेज आकर्षक दामों पर उपलब्ध करवाता है और अब मॉडल टाउन में आने के बाद लोग और भी नई सर्विसेज का लाभ उठा सकते हैं, जिसमें फेशियल, लेजर हेयर रिडक्शन, माइक्रो ब्लेंडिंग, ब्राइडल मेकअप, हेयर एक्सटेंशन, नेल एक्सटेंशन, परमानेंट मेकअप आदि सर्विसेज आकर्षक पैकेजेस के साथ ले सकते हैं।
इस अवसर पर न्यू इमेज ग्रुप के चेयरमैन ईशान सिंह और एमडी पूजा सिंह ने आए हुए सभी मेहमानों का आभार भी व्यक्त किया। इस मौके पर शहर की कई जानी मानी हस्तियां भी मौजूद रहीं। जालंधर से हलचल के लिए कैमरामैन रजनीश शर्मा की रिपोर्ट। मैं डॉक्टर पूजा सिंह न्यू इमेज से आप सबका वेलकम करना चाहती हूँ। आज हम रीलोकेट हो गए हैं। 20 साल पुरानी ये फर्म जिसका ये सैलून मॉडल टाउन में आया है, रीलोकेट होने के बाद यहाँ पे परमानेंट मेकअप, डर्मेटोलॉजी, कॉस्मेटोलॉजी, स्किन हेयर मेकअप, आयुर्वेदा मसाजेस, वेलनेस स्पा, सभी चीज़ें आपको एक ही छत के नीचे मिलेंगी। आप सबको, हमारे जितने भी अच्छे क्लाइंट हैं उनको एक ही छत के नीचे सारी सर्विसेज देने की हमारी ये कोशिश हुई है, एक छोटी सी कोशिश यहाँ मॉडल टाउन आने की। आप सबसे यही मेरी रिक्वेस्ट है कि यहाँ आए और अपने आप को पैम्पर करें और यहाँ की लग्जरी सर्विसेज का एंजॉय करें। थैंक यू सो मच। लोकसभा क्षेत्र खडूर साहिब से जैसे ही कांग्रेस हाईकमान की ओर से, जीरा क्षेत्र से पूर्व विधायक और फिरोजपुर से कांग्रेस पार्टी के जिला प्रधान कुलबीर जीरा को टिकट देने की खबर सामने आई तो जीरा में कुलबीर जीरा के निवास स्थान पर उनके समर्थक जुटना शुरू हो गए। इस दौरान जीरा के शेरावाला चौक में कांग्रेसी समर्थकों द्वारा लड्डू बांटकर, पटाखे चलाकर और नाचकर अपनी खुशी का इजहार किया गया। इस मौके पर कुलबीर जीरा के दोनों बेटे भी मौजूद रहे। इस दौरान कुलबीर जीरा के बेटे ब्रह्मदीप सिंह ने पत्रकारों से बातचीत करते हुए अपने पिता के हक में वोट देने की अपील भी की। जीरा से हलचल के लिए सतीश विच की रिपोर्ट। ਖੁਸ਼ੀ ਹੋਈ ਆ ਅਤੇ ਬਹੁਤ ਜ਼ਿਆਦਾ ਅੱਜ ਖੁਸ਼ੀ ਆ। ਰਹਿਣਾ ਪਹਿਲਾਂ ਸਾਡੇ ਘਰ ਤੁਹਾਨੂੰ ਪਤਾ ਰੌਣਕਾਂ ਲੱਗੀਆਂ, ਵਧਾਈਆਂ ਬਹੁਤ ਮਿਲੀ ਜਾਂਦੀਆਂ ਹੈਗੀਆਂ ਨੇ, ਫੋਨ ਆਈ ਜਾਂਦੇ ਆ ਭੈਣਾਂ ਭਰਾਵਾਂ ਦੇ ਸਾਰਿਆਂ ਦੇ। ਅਤੇ ਇਵੇਂ ਮੈਂ ਬੇਨਤੀ ਕਰਦੀ ਹਾਂ ਸਾਰਿਆਂ ਨੂੰ, ਕੁਲਬੀਰ ਸਿੰਘ ਦਾ ਹੌਂਸਲਾ ਵਧਾਇਆ ਜੇ ਅਤੇ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਿਆ ਜੇ, ਅਤੇ ਆਪਾਂ ਕੁਲਬੀਰ ਸਿੰਘ ਆਏ ਦਾ ਨਿੱਘਾ ਸਵਾਗਤ ਕਰਾਂਗੇ ਅਤੇ ਸਾਰੇ ਇੰਨਾ ਕੁ ਆਪਾਂ ਮਤਲਬ ਰੌਣਕਾਂ ਲਾ ਦਈਏ, ਮਤਲਬ ਕੁਲਬੀਰ ਸਿੰਘ ਇੰਨਾ ਕੁ ਹੌਂਸਲਾ ਬੰਨ ਲਵੇ ਨਾ, ਮਤਲਬ ਜਨਤਾ ਵੱਧ ਤੋਂ ਵੱਧ ਵੋਟ ਪਾ ਕੇ ਆਪਦੇ ਵੀਰ ਨੂੰ ਜਿਤਾ ਕੇ ਦਿੱਲੀ ਦੇ ਝੋਲੀ ਦੇ ਵਿੱਚ ਸੀਟ ਪਾਈਏ ਆਪਾਂ, ਅਤੇ ਉੱਥੇ ਉਹ ਕਿਸਾਨੀ ਦੇ ਮੁੱਦੇ ਠਾਹੂਗਾ, ਆਪਣੇ ਜਿਹੜੇ ਅੜੇ ਥੋੜੇ ਕੰਮ ਆ ਉਹਨਾਂ ਦੇ ਠਾਹੂਗਾ। ਅਤੇ ਸਾਰਿਆਂ ਮੈਂ ਆਸ ਕਰਦੀ ਹਾਂ ਬਜ਼ੁਰਗ ਮਾਤਾ ਭੈਣਾਂ ਭਰਾਵਾਂ ਨੂੰ ਵੀ ਤੁਸੀਂ ਮੇਰੇ ਬੱਚੇ ਨੂੰ ਵੱਧ ਤੋਂ ਵੱਧ ਲੀਡ ਨਾਲ ਜਿਤਾ ਕੇ ਇੱਥੋਂ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਵੀਰ ਸਿੰਘ, ਗੁਰਬੀਰ ਸਿੰਘ ਜੀ ਦਾ ਬੇਟਾ, ਧੰਨਵਾਦ ਦੱਸਣਾ ਚਾਹੁੰਦਾ ਕਿ ਮੇਰੇ ਪਾਪਾ ਇੱਕ ਬਹੁਤ ਇਮਾਨਦਾਰ ਆਦਮੀ ਨੇ ਅਤੇ ਰੱਬ ਦੇ ਬੰਦੇ ਨੇ। ਕਾਂਗਰਸ ਪਾਰਟੀ ਨੇ ਪਹਿਲਾਂ ਉਹਨਾਂ ਨੂੰ ਵਿਧਾਨ ਸਭਾ ਤੋਂ ਟਿਕਟ ਦਿੱਤੀ ਸੀ ਅਤੇ ਸਾਰੀ ਲੋਕ ਸਭਾ ਦਿੱਤੀ ਹੈ ਅਤੇ ਮੈਂ ਤੁਹਾਨੂੰ ਆਹ ਭਰੋਸਾ ਦਿਲਾਉਂਦਾ ਜਿਵੇਂ ਉਹ ਜੀਰੇ ਹਲਕੇ ਦੀ ਸੇਵਾ ਕਰਦੇ ਨੇ ਉਵੇਂ ਹੀ ਤੁਹਾਡੇ ਖਡੂਰ ਸਾਹਿਬ ਹਲਕੇ ਦੀ ਸੇਵਾ ਕਰੋਗੇ ਅਤੇ ਤੁਸੀਂ ਉਹਨਾਂ ਨੂੰ ਇਹ ਸਾਰੀ ਬਹੁਤ ਵੱਡੀ ਗਿਣਤੀ ਜਿਤਾਉਣਾ। आम आदमी पार्टी की ओर से मोहिंदर भगत को जालंधर वेस्ट का क्षेत्र इंचार्ज लगाने का आप वॉलंटियर्स ने स्वागत किया है, जिसके चलते वॉलंटियर्स ने मोहिंदर भगत के सम्मान में एक कार्यक्रम का आयोजन किया। इस मौके पर मोहिंदर भगत ने आप वॉलंटियर्स के साथ साथ सीएम भगवंत सिंह मान, राष्ट्रीय कन्वीनर अरविंद केजरीवाल, राष्ट्रीय महासचिव व राज्यसभा सांसद संदीप पाठक, कार्यकारिणी प्रधान बुद्धराम, सचिव जगरूप सिंह सेखवा और प्रदेश प्रवक्ता राजविंदर कौर थ्याड़ा का आभार
जताया। उन्होंने कहा कि जो विश्वास उन पर जताया गया है उस पर वे पूरी तरह से खरा उतरने की कोशिश करेंगी। इस मौके पर जिला अध्यक्ष महिला विंग गुरप्रीत कौर, गुरनाम सिंह, संजीव भगत, वरुण सज्जन, अजय बब्बल, बलबीर सिंह, अनिल मीलिया, राजेश कुमार, कीमती लाल प्रधान, राकेश कुमार, सतीश बिल्ला, राजेंद्र कुमार सहित अन्य कार्यकर्ता भी मौजूद रही। जालंधर से हलचल के लिए कैमरामैन जगमोहन की रिपोर्ट। माता की जय भीम, जय भीम, वाहेगुरु जी का खालसा, वाहेगुरु जी की फतेह। सब तो पहले मैं सारे ही जलंधर वैश तो आए हुए कार्यकर्ता का बहुत बहुत धन्यवाद करना, जिन्होंने बहुत शॉर्ट नोटिस के ऊपर अज इतने ऑफिस आके अपना प्यार बख्शा है। तो आज दे इस मीटिंग के बीच साढ़े बहुत सत्कारयोग अनिल मीलिया जी, उनके नाल मेरे वीर संधू जी, उनके नाल आयुष बग्गा जी, मेरे वीर सफरवाल जी, रमेश जी, बलविंदर जी, जय साहब, सोम जी, बब्बल जी, शिव लहोरिया जी और मंडल प्रधान सारे ही, बलबीर जी, वरुण जी, गुरनाम जी और सामने बैठे सारे सत्कार साथियों, डॉक्टर साहब, बब्बल जी, बंसीवाल प्रधान जी और सारे साथी जिन्हें भी इतने आए ने, ਤੁਸੀਂ ਸਾਰਿਆਂ ਨੇ ਬੜੇ ਵਿਸਤਾਰ ਨਾਲ ਆਪਣੀ ਆਪਣੀ ਗੱਲ ਰੱਖੀ ਹੈ। ਸਾਥੀਓ, ਅੱਜ ਅਸੀਂ ਕੇਵਲ ਤਾਂ ਕੇਵਲ ਜੋ ਹਾਈ ਕਮਾਂਡ ਨੇ ਸਾਡੇ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਉਹਦੇ ਨਾਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਦੇ ਨਾਲ ਜਨਰਲ ਸੈਕਟਰੀ ਆਲ ਇੰਡੀਆ, ਸਤਿਕਾਰਯੋਗ ਡਾਕਟਰ ਸੰਦੀਪ ਪਾਠਕ ਜੀ ਔਰ ਪੰਜਾਬ ਦੇ ਐਕਟਿੰਗ ਪ੍ਰੈਜੀਡੈਂਟ ਬੁਧਰਾਮ ਜੀ, ਜਨਰਲ ਸੈਕਟਰੀ ਜਗਰੂਪ ਜੀ, ਬਸੜ ਜੀ, ਮੈਂ ਸਾਰਿਆਂ ਦਾ ਔਰ ਨਾਲ ਦੁਆਬਾ ਇੰਚਾਰਜ ਭੈਣ ਜੀ ਛਾੜਾ ਜੀ ਦਾ, ਜਿਹਨਾਂ ਨੂੰ ਵੀ ਪਿੰਡ ਦਾ ਪ੍ਰਭਾਰੀ ਬਣਾਇਆ ਗਿਆ ਹੈ, ਇੰਚਾਰਜ ਬਣਾਇਆ ਗਿਆ ਹਲਕੇ ਦਾ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਔਰ ਖਾਸ ਕਰਕੇ ਤੁਹਾਡਾ ਸਾਥੀਆਂ ਦਾ, ਜਿਹੜੇ ਬੜੇ ਮੇਰਾ ਵੀਰ ਬਲਾਕ ਪ੍ਰਧਾਨ ਸਾਡੇ ਜੀ ਕਸ਼ਮੀਰ ਸਿੰਘ ਜੀ, ਸਾਰੇ ਸਾਥੀ ਆਏ ਨੇ। ਸਾਥੀਓ, ਅਸੀਂ ਕੁਛ ਦਿਨਾਂ ਬਾਅਦ ਕੱਲ ਪਰਸੋਂ ਤੋਂ ਬਲਾਕ ਵਾਈਜ਼ ਆਪਣੀਆਂ ਮੀਟਿੰਗਾਂ ਬੁਲਾ ਕੇ, ਜਿਹੜਾ ਹਾਈਕਮਾਂਡ ਨੇ ਕਿਹਾ ਹੈ ਕਿ ਸਾਨੂੰ 10 ਮਈ ਤੱਕ ਲਗਾਤਾਰ ਮੀਟਿੰਗਾਂ ਰੱਖ ਕੇ ਜਨ ਸੰਵਾਦ ਕਰਦੇ ਹੋਏ ਸਾਨੂੰ ਉਹਨਾਂ ਨੂੰ ਰਿਪੋਰਟਿੰਗ ਕਰਨਾ ਹੈ। ਸੋ ਮੈਨੂੰ ਤੁਹਾਡੇ ਪੂਰਾ ਭਰੋਸਾ ਹੈ, ਪੂਰਾ ਯਕੀਨ ਹੈ, ਪੂਰਾ ਮਾਣ ਹੈ ਕਿ ਤੁਸੀਂ ਸਾਰੇ ਬਲਾਕ ਪ੍ਰਧਾਨ ਪੱਟੀ ਸਾਹਿਬ ਬੈਠੇ ਨੇ, ਸਾਰੇ ਸਾਥੀ, ਮੈਂ ਦੇਖ ਰਿਹਾ ਕਿ ਸਾਰੇ ਹੀ, ਸਭ ਤੋਂ ਪਹਿਲੇ ਤੁਸੀਂ ਸਾਰੇ ਪੁਰਾਣੇ ਸਾਥੀ ਹੋ, ਤੁਸੀਂ ਇਸ ਪਾਰਟੀ ਦਾ ਇੱਕ ਨੀਂਹ ਦੀ ਇੱਟ ਹੋ, ਤੁਹਾਡੇ ਉੱਪਰ ਹੀ ਪਾਰਟੀ ਖੜੀ ਹੈ। ਸਾਡੇ ਸਾਥੀ ਕਲੀਅਰ ਸਾਹਿਬ, ਸਾਰੇ ਸਾਥੀ ਮੈਂ ਦੇਖ ਰਿਹਾ, ਅੱਜ ਤੁਹਾਨੂੰ ਮੌਕਾ ਮਿਲਿਆ, ਮੈਂ ਸੁਣਦਾ ਵੀ ਕੋਰਟ ਦੀ ਜਾ ਕੇ, ਸੋ ਤੁਹਾਡੇ ਜਜ਼ਬੇ ਦੇ ਕਾਰਨ ਹੀ ਮੁਕੇਸ਼ ਦੱਤਾ ਜੀ ਕਰਨਾ ਔਰ ਨਾਲ ਬੇਨਤੀ ਕਰਾਂਗਾ ਕਿ ਅਸੀਂ ਰਲ ਮਿਲ ਕੇ ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਲੈਗ ਪੁਲਿੰਗ ਦੇ, ਰਲ ਮਿਲ ਕੇ ਇੱਕ ਪਰਿਵਾਰ ਦੀ ਤਰ੍ਹਾਂ ਇਕੱਠੇ ਹੋ ਕੇ, ਅਸੀਂ ਇਹ ਜੋ ਇੱਕ ਮਹੀਨਾ ਇਲੈਕਸ਼ਨ 'ਚ ਰਹਿ ਗਿਆ, ਲਗਾਤਾਰ ਆਪਣੀਆਂ ਡਿਊਟੀਆਂ ਨਿਭਾਈਏ ਔਰ ਜੋ ਪਾਰਟੀ ਸਾਡੇ ਉਹਨਾਂ ਨੇ ਉਮੀਦ, ਜੋ ਖਾਹਿਸ਼, ਜੋ ਉਹਨਾਂ ਨੇ ਆਸ ਰੱਖੀ ਹੈ, ਅਸੀਂ ਉਹਨੂੰ ਪੂਰਾ ਕਰਾਈਏ ਔਰ ਈਵਨ ਉਹਨਾਂ ਤੋਂ ਖਾਹਿਸ਼ ਤੋਂ, ਉਹਨਾਂ ਦੀ ਉਮੀਦ ਤੋਂ ਜ਼ਿਆਦਾ ਕੰਮ ਕਰਕੇ ਅਸੀਂ ਦੱਸੀਏ
ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਇੱਥੇ ਜਿਹੜਾ ਡਿਸੀਜਨ ਲਿਆ ਹੈ ਉਹ ਸਹੀ ਲਿਆ। ਸੋ ਮੈਨੂੰ ਤੁਹਾਡੇ 'ਤੇ ਮਾਣ ਹੈ, ਅਨਿਲ ਮੀਡੀਆ ਨੇ ਬੜੇ ਅੱਛੇ ਤਰੀਕੇ ਨਾਲ ਸਾਨੂੰ ਦੱਸਿਆ ਹੈ ਕਿ ਸਾਨੂੰ ਹਮੇਸ਼ਾ ਪਾਰਟੀ ਦੇ ਨਾਲ ਲੱਗ ਕੇ ਪਾਰਟੀ ਦੇ ਵਿਕਾਸ ਲਈ ਕੰਮ ਕਰਨਾ ਚਾਹੀਦਾ ਹੈ। ਸੋ ਮੈਨੂੰ ਪੂਰਾ ਯਕੀਨ ਹੈ, ਤੁਸੀਂ ਸਾਰੇ ਮੈਂ ਦੇਖ ਰਿਹਾ, ਸਾਡੇ ਭਾਰੋ ਕੰਮ ਤੋਂ ਵੀ ਸਾਥੀ ਮੇਰੇ ਆਏ ਨੇ, ਸਾਰੇ ਸਾਥੀ ਵਰਕਰ ਮੇਰੇ ਇੱਕ ਪਰਿਵਾਰ ਹੈ। ਮੈਂ ਹਮੇਸ਼ਾ, ਤੁਸੀਂ ਸਾਰੇ ਜਾਣਦੇ ਹੋ, ਅਸੀਂ ਕਦੇ ਵੀ ਪਾਰਟੀ ਵਰਕਰ ਨੂੰ ਪਾਰਟੀ ਵਰਕਰ ਨਹੀਂ ਸਮਝਿਆ, ਇੱਕ ਪਰਿਵਾਰ ਦਾ ਹਿੱਸਾ ਸਮਝਿਆ। ਉਹਦੀ ਕੋਈ ਵੀ ਸੁੱਖ ਦੁੱਖ, ਕੋਈ ਖੁਸ਼ੀ ਕਮੀ ਹੁੰਦੀ ਉੱਥੇ ਹਾਜ਼ਰ ਹੋਈਦਾ, ਕਿਉਂਕਿ ਤਾਂ ਹੀ ਪਾਰਟੀਆਂ ਚੱਲਦੀਆਂ ਨੇ, ਤਾਂ ਹੀ ਤਰੱਕੀ ਹੁੰਦੀ ਹੈ, ਅਗਰ ਅਸੀਂ ਸਾਰਿਆਂ ਨੂੰ ਆਪਣਾ ਪਰਿਵਾਰ ਦੀ ਤਰ੍ਹਾਂ ਮੰਨੀਏ। ਸੋ ਸਾਡੀ ਇੱਕ ਸੋਚ ਹੈ, ਅਸੀਂ ਲਗਾਤਾਰ ਐਸਾ ਕਰ ਰਹੇ ਹਾਂ, ਔਰ ਲਗਾਤਾਰ ਸਾਡੇ ਸਾਥ ਜਾਣਦੇ ਨੇ ਕਿ ਅਸੀਂ ਆਪਣੇ ਆਦਤ ਨਹੀਂ ਬਦਲ ਸਕਦੇ, ਸਾਰਿਆਂ ਨੂੰ ਪਰਿਵਾਰ ਤਰ੍ਹਾਂ ਅਸੀਂ ਬਿਹੇਵ ਕਰਾਂਗੇ। ਔਰ ਮੈਨੂੰ ਵੀ ਪੂਰਾ ਯਕੀਨ ਹੈ ਕਿ ਤੁਸੀਂ ਗੱਲ ਕਰਕੇ ਇੱਕ ਮਹੀਨਾ ਕੰਮ ਕਰਕੇ ਜੋ ਪਾਰਟੀ ਨੇ ਉਮੀਦ ਖਾਸ ਜਾਹਰ ਕੀਤੀ ਉਹਨੂੰ ਪੂਰਾ ਕਰੋਗੇ। ਸਾਰੇ ਰਲ ਕੇ ਅਸੀਂ ਇੱਕ ਮਹੀਨਾ ਮਿਹਨਤ ਕਰ ਲਈਏ। ਰਮਨ ਜੀ, ਬੱਟੀ ਜੀ, ਸਾਰੇ ਸਾਥੀ ਸ਼ਕਤੀ ਜੀ ਵੀ ਆਏ ਹਨ, ਸ਼ਨਾਲ ਜੀ, ਬਿਸ਼ਨ ਲਾਲ ਜੀ। ਨੌਵੇਂ ਪਾਤਸ਼ਾਹੀ ਏਵਮ ਹਿੰਦ ਕੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਕੇ 403ਵੇਂ ਪ੍ਰਕਾਸ਼ ਪਰਵ ਕੇ ਅਵਸਰ ਪਰ ਗੁਰੂ ਜੀ ਕੇ ਜਨਮ ਸਥਾਨ ਗੁਰੂਦੁਆਰਾ ਗੁਰੂ ਕੇ ਮਹਿਲ ਮੇ ਸੰਗਤੋਂ ਕੀ ਖਾਸ ਰੌਣਕੇ ਦੇਖਣੇ ਕੋ ਮਿਲੀ। ਇਸ ਦੌਰਾਨ ਬੜੀ ਸੰਖਿਆ ਮੇ ਸੰਗਤੋਂ ਨੇ ਗੁਰੂ ਜੀ ਕੇ ਜਨਮ ਸਥਾਨ ਪਰ ਪਹੁੰਚ ਕਰ ਮਾਥਾ ਟੇਕ ਸਰਬਤ ਕੇ ਭਲੇ ਕੀ ਅਰਦਾਸ ਕੀ। ਤੋ ਵਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਔਰ ਸੇ ਸੰਗਤੋਂ ਕੇ ਲਈ ਵਿਸ਼ੇਸ਼ ਪ੍ਰਬੰਧ ਵੀ ਕੀਏ ਗਏ। ਇਸ ਮੌਕੇ ਪਰ ਗੁਰੂਦੁਆਰਾ ਗੁਰੂ ਕੇ ਮਹਿਲ ਮੇ ਨਤਮਸਤਕ ਹੋਣੀ ਆਈ ਸੰਗਤੋਂ ਨੇ ਕਿਹਾ ਕਿ ਹਿੰਦ ਕੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਕੇ ਪ੍ਰਕਾਸ਼ ਪਰਵ ਪਰ ਵੀ ਯਹਾਂ ਨਤਮਸਤਕ ਹੋ ਕਰ ਸਰਬਤ ਕੇ ਭਲੇ ਕੀ ਅਰਦਾਸ ਕਰ ਰਹੇ ਹੈ। ਉਨ੍ਹਾਂ ਕਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਕਾ ਪੂਰਾ ਜੀਵਨ ਹੱਕ ਔਰ ਸੱਚ ਕੇ ਲਈ ਆਵਾਜ਼ ਉਠਾਨੇ ਕੀ ਪ੍ਰੇਰਣਾ ਦਿੱਤਾ ਹੈ। ਇਸ ਮੌਕੇ ਪਰ ਅਸੰਖਿਆ ਸੰਗਤ ਵੀ ਮੌਜੂਦ ਰਹੀ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੇ ਪਾਵਨ ਪਵਿੱਤਰ ਗੁਰਬਾਣੀ ਦੇ ਫੁਰਮਾਨ ਹਨ, ਮਨ ਚਾਉ ਪਿਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ, ਤੇਗ ਬਹਾਦਰ ਸਿਮਰਿਆ ਘਰ ਨਾਉ ਨਿਧਾਵੇ ਧਾਏ ਸਭ ਥਾਈ ਹੋਏ ਸਹਾਇ। ਅੱਜ ਦੇ ਸ਼ੁਭ ਦਿਹਾੜੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਅਤੇ ਮਾਤਾ ਨਾਨਕੀ ਜੀ ਦੇ ਗ੍ਰਹਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਗੁਰੂ ਕੇ ਮਹਿਲ ਅਵਤਾਰ ਧਾਰਿਆ। ਇਹਨਾਂ ਸਤਿਗੁਰਾਂ ਦਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ, ਬੇਅੰਤ ਸੰਗਤਾਂ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸੰਸਾਰ ਭਰ ਦੇ ਅੰਦਰ ਮਨਾ ਰਹੀਆਂ ਹਨ, ਉੱਥੇ ਅੱਜ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਵਿਖੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਇਹਨਾਂ ਦੇ ਅੱਜ ਸੰਪੂਰਨ ਖੁਸ਼ੀਆਂ ਦੇ ਨਾਲ ਭੋਗ ਪਏ। ਗੁਰਬਾਣੀ ਦਾ ਕੀਰਤਨ ਹੋਇਆ, ਗੁਰਮਤ ਵਿਚਾਰਾਂ ਹੋਈਆਂ, ਸੰਗਤੀ ਰੂਪ ਵਿੱਚ ਅਰਦਾਸ ਹੋਈ ਹੈ, ਹੁਕਮਨਾਮਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਅਤੇ ਹੁਕਮਨਾਮੇ ਦੀ ਵਿਚਾਰ ਮਾਣਯੋਗ ਅਡੀਸ਼ਨਲ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ ਕਰ ਰਹੇ ਹਨ। ਸਾਰੀਆਂ ਸੰਗਤਾਂ ਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਪਵਿੱਤਰ ਦਰਬਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ ਮੁੱਖ ਗ੍ਰੰਥੀ ਅਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਮਾਣਯੋਗ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਇਹਨਾਂ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੱਜ ਪ੍ਰਕਾਸ਼ ਗੁਰਪੁਰਬ ਹੈ ਤੇ ਸਾਰੀਆਂ ਸੰਗਤਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ
ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਇਸ ਗੁਰਪੁਰਬ ਨੂੰ ਸਮਰਪਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਜਿੱਥੇ 27 ਅਪ੍ਰੈਲ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਇੱਕ ਸਹੀ 12 ਵਜੇ 5 ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਆਰੰਭ ਹੋਇਆ ਸੀਗਾ, ਜੋ ਕਿ ਵੱਖ ਵੱਖ ਬਾਜ਼ਾਰਾਂ ਚੌਂਕਾਂ 'ਚੋਂ ਹੁੰਦਾ ਹੋਇਆ ਉਸ ਨਗਰ ਕੀਰਤਨ ਦੀ ਸਮਾਪਤੀ ਜਿਹੜੀ ਗੁਰਦੁਆਰਾ ਗੁਰੂ ਕੇ ਮਹਿਲ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਸਥਾਨ ਆ, ਉਸ ਜਗ੍ਹਾ 'ਤੇ ਨਗਰ ਕੀਰਤਨ ਦੀ ਸਮਾਪਤੀ ਹੋਈ ਸੀਗੀ। ਸੋ 27 ਅਪ੍ਰੈਲ ਨੂੰ ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਗੁਰਦੁਆਰਾ ਸਾਹਿਬ ਵਿਖੇ ਆਰੰਭ ਹੋਏ ਸਨ, ਅੱਜ ਉਹਨਾਂ ਦੇ ਹੁਣ ਭੋਗ ਪਾਏ ਗਏ ਨੇ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ। ਅਤੇ ਹੁਣ ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਅਮਰਜੀਤ ਸਿੰਘ ਜੀ, ਅਡੀਸ਼ਨਲ ਹੈੱਡ ਗ੍ਰੰਥੀ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅੰਮ੍ਰਿਤ ਵੇਲੇ ਹੁਕਮਨਾਮਾ ਸਾਹਿਬ ਆਏ ਸਨ, ਉਸ ਹੁਕਮਨਾਮੇ ਦੀ ਕਥਾ ਵਿਚਾਰ ਕਰ ਰਹੇ ਨੇ। ਸਾਰੀਆਂ ਸੰਗਤਾਂ ਇਹਨਾਂ ਸਮਾਗਮਾਂ ਵਿੱਚ ਆਪਣੇ ਤਨ ਕਰਕੇ ਮਨ ਕਰਕੇ ਹਿੱਸਾ ਲੈ ਰਹੀਆਂ ਨੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਅੱਜ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਸਾਰਾ ਦਿਨ ਗੁਰਮਤਿ ਸਮਾਗਮ ਚੱਲਣਗੇ, ਜੋ ਰਾਤ ਲਗਭਗ 11:30 ਤੱਕ ਇਹ ਗੁਰਮਤਿ ਸਮਾਗਮ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਹੋਣਗੇ। ਅਤੇ ਅੱਜ ਇੱਥੇ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਦੀਪਮਾਲਾ ਵੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਵੇਰੇ 8:30 ਤੋਂ ਲੈ ਕੇ ਦੁਪਹਿਰ 12 ਵਜੇ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਤੇ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਅਤੇ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਜੀ ਵਿਖੇ ਜਲਾਓ ਸਜਾਏ ਜਾਣਗੇ। ਜਿਹੜੀਆਂ ਸੰਗਤਾਂ ਨੇ ਜਲਾਓ ਦੇ ਦਰਸ਼ਨ ਕਰਨੇ ਨੇ ਉਹ ਜਲਾਓ ਦੇ ਦਰਸ਼ਨ ਕਰ ਸਕਦੀਆਂ ਨੇ। ਸਾਰੀਆਂ ਸੰਗਤਾਂ ਨੂੰ ਫਿਰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।